मैं जेड़ा ना पुलाव पकान लगी आलू वाला, क्योंकि बच्चे ने कहा मम्मी जेड़ा ना पुलाव बना दो आलू वाला, तो आलू जेड़े ना छिल के रख लेंगे प्याज, उन छिल के जेड़े ना धो के तो उस बाद जेड़े ना काट लवेंगे। समझ लो काफ़ी परेशानी अचानक बन गया। मैं जेड़ा ना सवेरा दा सू जेड़ा ना कमीज वो तैयार कर रही थी, सी रही थी, ये बना मैं सारा सिलाई किया नई फैमिली ब्लॉग पे, जरूर जेड़ा ना देखना भी किस तरह जेड़ा ना साड़ी बाजी जेड़ा ना तैयार किया, तो इंशाल्लाह एक जेड़ा ना अपनी कमीज जेड़ी ना वो तैयार सवेरा वास्ते किया ये तैयार, तो एक जेड़ा ना अपना कमीज जेड़ी ना अपनी वो जेड़ा ना इस हुसैन फैमिली वाले जेड़े ना तैयार करके आज बैठ भाई में शेयर करांगी। तो परेशानी वाली यह गल बन गया मम्मा सैन से अली जजाब समूह ले दूसरे के लगे आ अली जजाब जरा ना सिर मम्मा सैन जेड़ा नक् के उत्ते वजिया से काफ़ी सारा खून चलिया, तो या फिर जरा ना बहर गया उधरों आता तो जो टीका वगैरह जो कुछ ही जो मम्मा सैन नाल नाल बुखार ही होया खोता, तो नक् से जो काफ़ी सारी सट भी लग गया सोज दानी फिर काफ़ी सारी जी सोज आ गई नक् से, समझ लो मम्मा सैन थोड़ा बहुत तकड़ा होया बैठा लेकिन जरा ना सिर दर्द होनी है क्योंकि हड्डी से जरा ना सट लगी आ सिर वजा तू भी खींदा पे इन्ना जरा खून कुछ जो इतों वगा तो ना कलू तो समझ लो इन्ना वगा जिस तरह नकीर नहीं चल पी क्योंकि हड्डी से जरा लगी आ सट से उनकी वजह न देवे जरा ने यकदम बन्ना जाता तो भी उधरू जरा ना बजा तो जो यकदम जो छुटे उधर जो गेट तबू आए खुले तो इतने आते जो अली रजा का जरा सिर इन इतने बजा, तो काफ़ी सारा समय मैंने जो परेशानी बड़ी होती क्योंकि जरा ना मम्मा साहब कह रहे हैं जो मेरे सिर तो ज्यादा जो बोलिया ही नहीं जाता क्योंकि सट जरा नाक से लगी हुई नाक की हड्डी जी काफ़ी सारी तरह धो गई या फिर अली आ जाते हैं जो टीका ही लगाना तो जो दवाई जो बार लादमी लैके देने तो जिनी देर या फिर अली नहीं आता मैं जो रोटी सालन जो उन्हें इंतजाम कर लें तो उस बाद आज भैन भाई जो गलबात कर माशाला तैयार जेड़े मैं पा दिते घी पा के तैयार हो जाते तो उस बाद जो माशाला मसाला जेड़ा तैयार हो गया आलू जेड़े पा दी लाल मिर्च जेड़ी बिल्कुल थोड़ी पाई है हरिया मिर्च तीन चार जेड़ा नहीं पा दी पा दी लैका जेड़ा थोड़ा बहुत पानी जाती लाल थोड़े आलू जेड़ा ना बुन लेनी उस बाद जेड़ा पानी पा लेनी मम्मा सैन से जेड़ा खून फिर दोबारा जेड़ा शुरू हो गया इवें जेड़ा अगला इन जेड़ा पूज दी तो उत्तर जेड़ा फिर आ जाता या फिर इन आख्या जेड़ा ने दवाई जेड़ा लाया इतने उन्हें जेड़े थलों फिर आ जसिया हो गए इस तरह जेड़ा दोबारा फिर शुरू हो गया इंज उत्ते करके कपड़ा रखी जा फिर जेड़े ने मोटरसाइकिल कर लिया जेड़ा टीका ला दे जेड़ा खून रुक जाए क्योंकि इस तरह तुम बगदा रहे जोर ना जेड़ा वजा है नी कोई नी चल मैं देनी है चल बाहो माशाला चावल जेड़े ना पा लेने समय लोग दिल ही नहीं कर रहा किसी चीज से मम्मा सैन भी काफी सारी परेशानी बनी खोती क्योंकि जेड़े नक् की सट तो अल्लाह माफ करे जेड़े ना काफी सारी एक दर्द आती है तो पता नहीं जेड़े ना हड्डी पे ज्यादा लगी आ कि डॉक्टर को गए ने पता लग सी की बनिया की नहीं समझ लो बच्चा बच्चा की खेल खेले जेड़ा नन्नी जेड़ी ने सट वाजी है मम्मा सैन समझ लो कभी खेडिया ही नहीं बाकी जेड़ा पर बन्ना आता अगे जेड़े नो दरवाजा खोल आइए तो वेख जरा लगे ने बाकी अल्लाह पाक खैर करसी अल्लाह करे जो ज्यादा तो ना पे मसला क्यों खून बिलकुल जरा रुक भी नहीं रहा अगे जरा नकीर तरह जरा ना चलिया रहा तो हूँ जरा उ थोड़ा बहुत जो रुक गया तो हूँ जरा उ सट लगी उ जरा ज्यादा जो चल रहा खून चावल समझ थोड़ी देर तक जो तैयार हो जा
ਰੋਟੀ ਲਵਾ ਕੇ ਜਿਹੜੇ ਨੇ ਮੰਮਾ ਸੈਨ ਔਰ ਜਿਹੜੇ ਨੇ ਵਾਪਸ ਆ ਗਏ ਨੇ। ਚਲੋ ਹੁਣ ਸਾਹ ਪੋਕੇ ਖੂਨ ਜਿਹੜੇ ਨੇ ਪੱਟੀ ਲੱਗ ਗਈ, ਖੂਨ ਜਿਹੜੇ ਨੇ ਰੋਕ ਜੈਸੀ ਬਾਰ ਬਾਰ ਜਿਹੜੇ ਖੂਨ ਨਾਲ ਜਿਹੜੇ ਗੋਲੀਆਂ ਦਿੱਤੀਆਂ ਨੇ ਚਾਵਲ ਮੈਂ ਲਾਹ ਲੈਂਦੀ ਹਾਂ ਕਿਉਂਕਿ ਦਮ ਜਿਹੜੇ ਨੇ ਉਵੇਂ ਮੈਂ ਦੇ ਕੇ ਰੱਖਿਆ ਅਤੇ ਹੁਣ ਜਿਹੜੇ ਨੇ ਮੰਮਾ ਸੈਨ ਚਾਵਲ ਦਿੰਦੀ ਹਾਂ ਅਤੇ ਖਿਲਾ ਕੇ ਉਸ ਤੋਂ ਬਾਅਦ ਜਿਹੜਾ ਨੇ ਡਰਾ ਦੋਣ ਕੀ ਟੀਕਾ ਲਾਇਆ ਜੀ। ਹਾਂਜੀ ਚਲੋ ਠੀਕ, ਤਿਆਰ ਹੋ ਕੇ ਜਾਣਾ ਪਿਆ ਕਾਨੂੰਨੀ 'ਚ ਕਿਉਂਕਿ 22 ਦਿਨ ਤੱਕ ਜ਼ਮੀਨ ਲਈ ਉਹਨੇ ਕਾਲ ਕੀਤੀ। ਮੇਰੇ ਖਿਆਲ 'ਚ ਉਹ ਜਿਹੜਾ ਨਾ ਕਿਸ਼ਤੀ ਉਹ ਕਹੂਗਾ ਹੋਰ ਜਿਹੜਾ ਨਾ ਉਹਨੂੰ ਕੋਈ ਕੰਮ ਨਹੀਂ ਕਿਉਂਕਿ ਅੱਬੂ ਜੀ ਨੇ ਕਾਲ ਕੀਤੀ ਵੀ ਉਹ ਕਹਿ ਰਿਹਾ ਅੱਬੂ ਜੀ ਜਿਹੜੇ ਨਾ ਇੱਥੇ ਆ ਕੋਈ ਕੰਮ ਆ, ਹੁਣ ਵੇਖਦੇ ਹਾਂ ਜਿਹੜਾ ਨਾ ਭਾਈ ਉੱਥੇ ਕੀ ਕਹਿੰਦਾ ਕੀ ਨਹੀਂ। ਮੈਂ ਤਾਂ ਇਹ ਦੁਆ ਮੰਗ ਰਹੀ ਹਾਂ ਅੱਲਾਹ ਕਰੇ ਜਿਹੜੇ ਨਾ ਥੋੜ੍ਹਾ ਬਹੁਤਾ ਟਾਈਮ ਦੇ ਦੇਵੇ ਅਤੇ ਫਿਰ ਥੋੜ੍ਹਾ ਬਹੁਤਾ ਜਿਹੜੇ ਨੇ ਇੰਤਜ਼ਾਮ ਕਰ ਲਈ ਸਨ ਜਾਂ ਫਿਰ ਤਿਆਰ ਹੋ ਗਏ ਬਾਕੀ ਜਿਹੜੇ ਨਾ ਮਾਝ ਦੇ ਵਪਾਰੀ ਲੱਗੇ ਹੋਏ। ਹਾਂ ਉਹ ਹੀ ਕਹਿ ਰਹੀ ਹਾਂ ਬਈ ਥੋੜ੍ਹਾ ਬਹੁਤਾ ਜਿਹੜੇ ਨਾ ਹਾਂ ਟਾਈਮ ਮਿਲ ਜਾਵੇ ਫਿਰ ਜਿਹੜਾ ਰੋਲਾ ਹੀ ਪਾਉਂਦੀ ਅੱਗੇ ਹੁਣ ਆਈ ਤੇ ਵੀ ਅੱਗੇ ਆਈ ਹੁਣ ਕੋਈ ਹੋਰ ਆਉਂਦਾ ਪਿਆ ਬਾਈਆਂ ਦਾ ਪਿਆ ਮੈਂ ਉਹਨਾਂ ਨੂੰ ਜਾਣ ਸਕਦਾ ਨਹੀਂ ਮਨਜ਼ੂਰ ਹੋਇਆ ਤੇ ਬਾਕੀ ਸਾਡੇ ਕੋਲ ਸਮਝ ਲਓ ਜਿੰਨੀ ਇੱਕ ਜਮਾ ਪੂੰਜੀ ਆ ਸਿਰਫ ਜਿਹੜੀਆਂ ਨੇ ਮੱਝ ਹੋਣ ਰਹਿ ਗਈ ਆ ਤੇ ਅੱਲਾ ਕਰੇ ਜਿਹੜਾ ਨਾ ਕਿਸ਼ਤ ਇਹ ਅਦਾ ਹੋ ਜਾਵੇ ਤੇ ਇਨਸ਼ਾਲਾ ਚਲੋ ਆਮਦੀ ਕਿਸ਼ਤ ਕੋਈ ਨਾ ਕੋਈ ਸਾਡੀ ਕੁਰਬਾਨੀ ਵੀ ਜਿਹੜੀ ਨਾ ਚਲੋ ਕੋਈ ਨੀ ਅੱਲਾ ਪਾਕ ਖੈਰ ਕਰਸੀ ਆ ਉਹ ਵੀ ਆ ਮਾਝ ਵੇਖਗੀ ਤੇ ਕੋਈ ਨਾ ਕੋਈ ਆ ਇੰਤਜ਼ਾਮ ਅੱਲਾ ਸੋਹਣਾ ਵੇਖ ਰਿਹਾ ਇਨਸ਼ਾਲਾ ਕੋਈ ਨਾ ਕੋਈ ਇੰਤਜ਼ਾਮ ਹੋ ਜਾਸੀ। ਹਾਂਜੀ ਤੇ ਅਸੀਂ ਹੁਣ ਜਿਹੜੇ ਚੱਲਨੇ ਆ ਤੇ ਆਦ ਬਹਿਣ ਪਾਈ ਰਸਤੇ ਜਿਹੜੀ ਨਾ ਗੱਲਬਾਤ ਹੋ ਸੀ ਰਹੀਮ। ਅਸਲਾਮ ਵਾਲੇਕੁਮ ਮੇਰੇ ਪਿਆਰ ਭੈਣ, ਜਾਂ ਵੀ ਰਹੋ ਖੁਸ਼ ਰਹੋ ਬਾਤ ਰਹੋ ਹਮੇਸ਼ਾ ਹੱਸਦੇ ਮੁਸਕਰਾਉਂਦੇ ਰਹੋ। ਅਲਹਮਦੁਲਿਲਾ ਮੈਂ ਬਿਲਕੁਲ ਠੀਕ ਠਾਕ, ਅਤਮੇਦ ਕਰਨੀ ਕਿੰਨੇ ਕਿ ਮੇਰੇ ਭੈਣਾਂ ਤੁਸੀਂ ਬਿਲਕੁਲ ਠੀਕ ਠਾਕ ਖੈਰੀਅਤ ਨੂੰ ਸੇ। ਅਸੀਂ ਜਿਹੜੇ ਨੇ ਇੱਥੇ ਕਾਨੂੰਨੀ ਪਹੁੰਚਾਏ ਤਾਂ ਬਾਈ ਨੂੰ ਜਿਹੜਾ ਨਾ ਮਿਲ ਲਿਆ, ਹੁਣ ਸਮਝ ਲਓ ਤਿਆਰੀ ਉਹੀ ਖੋਤੀ ਉਹੀ ਗੱਲ ਉਹੀ ਬਈ ਬਾਈ ਨੇ ਕਿਸ਼ਤ ਦੀ ਕੀਤੀ ਉਹਨਾਂ ਦੀ ਗੱਲ ਬਿਲਕੁਲ ਜਾਂ ਫਿਰ ਜਾਇਜ਼ਾ ਅੰਮੀ ਜੀ ਜਿਹੜਾ ਨਾ ਖੜੀ ਆਏ ਵੀ ਗਈ ਸਾਡੇ ਨਾਲ ਕਿਉਂਕਿ ਇਵੇਂ ਸਮਝ ਲਓ ਇੰਨਾ ਹੀ ਥੋੜ੍ਹੀਆਂ ਬਹੁਤੀਆਂ ਜਿਹੜੀਆਂ ਨੇ ਕਿਸ਼ਤਾਂ 2-3 ਅੰਮੀ ਹੋਰਾਂ ਦੀਆਂ ਜਿਹੜੀਆਂ ਰਹਿੰਦੀਆਂ ਨੇ ਇਹ ਵੀ ਗਏ, ਇਹਨਾਂ ਨੂੰ ਉਹਨੇ ਬੁਲਾਇਆ। ਹਾਂਜੀ ਇਹਨਾਂ ਨੂੰ ਉਹਨੇ ਬੁਲਾਇਆ, ਅੱਬੂ ਜੀ ਵੀ ਗਏ ਨੇ ਜਾਂ ਫਿਰ ਅਲੀ ਗੱਲ ਕਰਕੇ ਮੱਝ ਦੀ ਗੱਲਬਾਤ ਹੁੰਦੀ ਪਈ ਹੈ। ਹਾਂ ਇਹੀ ਗੱਲ ਉਹਨੂੰ ਕੀਤੀ ਵੀ ਜਿਹੜਾ ਨਾ ਚਲੋ ਇੰਨੇ ਦਿਨ ਤੁਸੀਂ ਦੋਵੇਂ ਦਿਨਾਂ ਦੇ ਵਿੱਚ ਨਾ ਤੈਨੂੰ ਬਣਾ ਦੇਣਾ। ਹਾਂਜੀ ਇਸ ਤੋਂ ਬਾਅਦ ਹੀ ਹੁਣ ਪਹਿਲਾਂ ਤਾਂ ਜਿਹੜਾ ਨਾ ਓਏ ਅੰਮੀ ਗਈ ਅੱਬੂ ਗਿਆ ਜਾਂ ਫਿਰ ਅਲੀ ਮੈਂ ਸਮਝ ਲਓ ਉਹਨੂੰ ਜਿਹੜਾ ਨਾ ਆਖਰੀ ਅਸੀਂ ਥੋੜ੍ਹੀ ਜਿਹੀ ਜਿਹੜੀ ਨੇ ਰਿਕੁਐਸਟ ਕੀਤੀ ਆ। ਹਾਂਜੀ ਬਿਲਕੁਲ ਇਹ ਸਮਝ ਲਓ ਅਸੀਂ ਆਪਾਂ ਸਾਰਿਆਂ ਸਮਝ ਲਓ ਉਹਨੇ ਇੰਨਾ ਹੁੰਦਾ ਇਨਸਾਨ ਹੈ ਜਿਹੜਾ ਛੁੱਟੀਆਂ ਹੋਣੀਆਂ। ਹਾਂਜੀ ਛੁੱਟੀਆਂ ਹਾਂ ਇਹ ਤੂੰ ਤੀਸਰੇ ਦਿਨ ਬਾਅਦ ਇਨਸ਼ਾਅੱਲਾ ਅੱਲਾ ਖੈਰ ਸੁੱਖ ਰੱਖਿਆ ਨਾ ਕਿਉਂਕਿ ਅਸੀਂ ਜਿਹੜੇ ਨਾ ਮਾਝ ਅੱਜ ਜਾਂ ਕੱਲ ਜਿਹੜੇ ਨਾ ਹਾਂ ਮੁੜਦੇ ਹਾਂ ਦਿਲ ਤਾਂ ਬੜਾ ਕਰਦਾ ਵੀ ਅੱਜ ਜਿਹੜਾ ਨਾ ਕੋਲ ਹੁੰਦੇ ਤਾਂ ਉਸ ਟਾਈਮ ਹੀ ਦੇ ਛੱਡੀਆਂ ਨਾ ਹੀ ਇਨਸ਼ਾਅੱਲਾ ਅੰਮੀ ਉਹਨੂੰ ਆਖਿਆ ਦੂਏ ਬਾਈ ਨੂੰ ਸਮਝ ਲਓ ਜਾਂ ਫਿਰ ਤਾਂ ਬਾਈ ਆ ਜਿਹੜਾ ਵਪਾਰ ਕਰਦਾ ਅੱਜ ਉਹਨੂੰ ਕਿਹਾ ਉਹ ਇੱਕ ਦੋ ਜਿਹੜੇ ਨਾ ਪਾਰਟੀਆਂ ਲੈ ਆਇਆ ਸਮਝ ਲਓ ਮਾਝ ਥੋੜ੍ਹੀ ਜਿਹੀ ਲਿੱਸੀ ਆ ਤਾਂ ਪਰ ਉਹਨਾਂ ਦੇ ਪਸੰਦ ਅੱਗੇ ਵਪਾਰੀਆਂ ਦੇ ਨਹੀਂ ਨਾ ਆਉਂਦੀ ਅਤੇ ਇਨਸ਼ਾਅੱਲਾ ਜਿਹੜਾ ਨਾ ਹੋ ਜਾਸੀ ਵਿਕ ਜਾਸੀ ਵਿਕਣੂ ਜਿਹੜਾ ਨਹੀਂ ਰਹਿੰਦੀ ਅਤੇ ਇਨਸ਼ਾਅੱਲਾ ਉਹਨੂੰ ਜਿਹੜਾ ਦੇ ਦਿਸਾਂ। ਹਾਂਜੀ ਹਾਂ ਬਿਲਕੁਲ ਵੀ ਅੱਲਾ ਪਾਕ ਖੈਰ ਕਰਸੀ ਉਹ ਫਿਰ ਆਸਾਨੀ ਹੋ ਜਾਸੀ। ਮਾਸ਼ਾਅੱਲਾ ਬਾਈ ਜਿਹੜਾ ਨੇ ਬੱਕਰੀਆਂ ਕਾਫੀ ਜਿਹੜਾ ਨੇ ਤਿਆਰੀਆਂ ਲਈ ਸ਼ੁਕਰ ਅਲਹਮਦੁਲਿਲਾ ਘਰੇ ਜਿਹੜਾ ਨਾ ਅਸੀਂ ਪਹੁੰਚਿਆ ਅਤੇ ਹੁਣ ਜਿਹੜਾ ਰੋਟੀ ਸਾਲਾਂ ਦਾ ਇੰਤਜ਼ਾਮ ਕਰਨ ਕਿਉਂਕਿ ਆਟਾ ਗੁੰਨਿਆ ਪਿਆ ਸਿਰ ਜਿਹੜਾ ਬਾਲਣ ਪਾਉਣਾ ਰੋਟੀਆਂ ਲਾਉਣੀਆਂ ਨੇ
ਤੇ ਅੱਲਾਹ ਖੈਰ ਸੁਖ ਰੱਖੇ ਸਾਰਿਆਂ ਬਹਿਣਾ ਦਾ ਹੀ ਦੁਆ ਕਰਨੀ ਜਿੰਨੀ ਸਮਝ ਲਓ ਸੁਬਾਹ ਉੱਠਿਆ ਤਾਂ ਮੰਮਾ ਸਾਹਿਬ ਜਿਹੜਾ ਨਾਨੀ ਸੱਟ ਜਿਹੜਾ ਨਾ ਲੱਗ ਗਈ ਕਾਫੀ ਸਾਰੀ ਪਰੇਸ਼ਾਨੀ ਉਹ ਬਣ ਗਈ ਬਾਅਦ ਜਿਹੜਾ ਨਾ ਚੌਲ ਪਕਾਏ ਅਤੇ ਸਮਝ ਲਓ ਅੱਬੂ ਜੀ ਉਹਨਾਂ ਨੂੰ ਕਾਲ ਆ ਗਈ ਬਾਈ ਬਾਈ ਜਿਹੜਾ ਨਾ ਕਾਨੂੰਨੀ ਵਾਲਾ ਤੁਹਾਨੂੰ ਬੁਲਾ ਰਿਹਾ ਬਾਕੀ ਅੱਲਾਹ ਪਾਕ ਖੈਰ ਕਰ ਸੀ ਇਨਸ਼ਾਅੱਲਾ ਅੱਲਾਹ ਸੋਹਣੇ ਨੇ ਚਾਹਿਆ ਤਾਂ ਜਿਹੜਾ ਨਾ ਮੱਝ ਜਲਦੀ ਜਲਦੀ ਜਿਹੜਾ ਨਾ ਸੇਲ ਹੋ ਗਈ ਅਤੇ ਇਨਸ਼ਾਅੱਲਾ ਜਿਹੜਾ ਨਾ ਬਹੁਤ ਜਲਦੀ ਜਿਹੜਾ ਨਾ ਕਿਸ ਜਿਹੜੀ ਨੂੰ ਅਦਾ ਹੋ ਜਾਸੀ ਅਤੇ ਬਾਕੀ ਦੇ ਮਸਲੇ ਸਾਰੇ ਜਿਹਨ ਨਾਲ ਹੱਲ ਹੋ ਜਾਸੇ ਅਤੇ ਇਸ ਦੁਆਵਾਂ ਦੇ ਬਾਅਦ ਬਣ ਜਾ ਆਪਣਾ ਦੇਸ਼ ਸਾਰਾ ਖਿਆਲ ਰੱਖਿਆ ਦੁਆਵਾਂ ਯਾਦ ਰੱਖਿਆ ਅੱਲਾਹ ਹਾਫਿਜ਼।